ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਠੀਕ ਠਾਕ ਹੋ ਜੀ? ਇਹ ਭਾਈ ਜਗਰਾਜ ਸਿੰਘ ਜੀ ਆ ਜੀ, ਇਹਨਾਂ ਦਾ ਟਿੱਪਰ ਦਾ ਕੰਮ ਆ। ਇਹਨਾਂ ਕੋਲ ਕਾਫੀ ਟਿੱਪਰ ਆ, ਬਿਲਡਿੰਗ ਮਟੀਰੀਅਲ ਦਾ ਵੀ ਕੰਮ ਕਰਦੇ ਆ, ਨਾਲ ਰੇਤ ਦਾ ਵੀ ਕੰਮ ਕਰਦੇ ਆ ਤੇ ਬਹੁਤ ਵਧੀਆ, ਬੜੇ ਪਿਆਰ ਵਾਲੇ ਸੱਜਣ ਆ। ਸਾਡੇ ਕੋਲ ਜਦੋਂ ਵੀ ਸਾਡੀ ਲਾਈਨ ਦਾ ਕੰਮ ਹੁੰਦਾ ਸਾਡੇ ਕੋਲ ਕਰਾਉਂਦੇ ਆ। ਇਹ ਸਾਰਾ ਕੰਮ ਇਹਨਾਂ ਦਾ ਸਾਡੇ ਕੋਲ ਆਉਂਦਾ ਆ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ। ਅੱਜ ਇਹਨਾਂ ਟਿੱਪਰ ਦਾ ਸਟੀਅਰਿੰਗ ਖਰਾਬ ਸੀ, ਇੱਕ ਸਾਰੀ ਇਹਦੀ ਕਿੱਟ ਪਾਈ ਆ, ਓਵਰਹਾਲ ਕੀਤਾ ਆ। ਤੇ ਹੁਣ ਕਰੋ ਵੀਰ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਤੇ ਵੀਰ ਜੀ ਬਹੁਤ ਵਧੀਆ ਵਾ ਵੀਰ ਹੋਣੀ, ਇਹਨਾਂ ਕੋਲ ਕੰਮ ਕਰਾਈਦਾ ਵਾ ਤੇ ਬਹੁਤ ਸੋਹਣਾ ਕੰਮ ਕੀਤਾ ਵੀਰ ਹੋਣਾ ਨੇ। ਆਪਣਾ ਰੇਤ ਬੱਜੀ ਦਾ ਵੀ ਕੰਮ ਆ ਤੇ ਆਪਣੇ ਕੋਲ ਟਿੱਪਰ 5-6 ਟਿੱਪਰ ਆ ਜੀ ਆਪਣੇ ਕੋਲ। ਬਹੁਤ ਮਿਹਰਬਾਨੀ ਤੁਹਾਡੀ ਭਾਜੀ। ਸ਼ੁਕਰੀਆ ਮਹਾਰਾਜ, ਬਹੁਤ ਮਿਹਰਬਾਨੀ ਜੀ। ਓਕੇ ਜੀ।